ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ। ਆਈ ਹੋਪ ਸਾਰੇ ਜਣੇ ਠੀਕ ਹੋਵੋਗੇ। ਤੁਸੀਂ ਦੇਖ ਰਹੇ ਹੋ ਆਪਣਾ YouTube ਚੈਨਲ ਆਟੋਮੋਟਿਵ। ਅੱਜ ਸਾਡੇ ਕੋਲ ਨਿਸਾਨ ਸਨੀ ਦਾ ਟਰਬੋ ਆਇਆ ਸੀਗਾ, ਜਿਹਦੇ ਵਿੱਚ ਕਸਟਮਰ ਨੂੰ ਪਿਕਅਪ ਦਾ ਇਸ਼ੂ ਆ ਰਿਹਾ ਸੀਗਾ ਅਤੇ ਨਾਲੇ ਦਾ ਇੰਜਨ ਆਇਲ ਘੱਟ ਰਿਹਾ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਟਰਬੋ ਦੀ ਕੰਡੀਸ਼ਨ। ਮੈਨੀਫੋਲਡ ਆਪਣਾ ਇਹਦਾ ਕੰਪਰੈਸ਼ਰ ਸਾਈਡ ਤੇਲ ਆਇਆ ਹੋਇਆ ਵਾ ਅਤੇ ਆਪਾਂ ਇਹਨੂੰ ਓਪਨ ਕਰਦੇ ਹਾਂ। ਦੋਸਤੋ ਤੁਸੀਂ ਦੇਖਦੇ ਹੋ, ਮੈਂ ਜੋ ਵੀ ਟਰਬੋ ਖੋਲਦਾ ਹਾਂ ਤੇ ਇਨਲੈਟ ਪੈਪ 'ਤੇ ਮੈਂ ਨਿਸ਼ਾਨੀ ਜ਼ਰੂਰ ਲਗਾਉਣਾ। ਇਹਦਾ ਰੀਜ਼ਨ ਇਹ ਹੈ ਕਿ ਜਦੋਂ ਆਪਾਂ ਟਰਬੋ ਅਸੈਂਬਲ ਕਰਦੇ ਹਾਂ ਤਾਂ ਟਰਬੋ ਨੂੰ ਉਸੇ ਕੰਡੀਸ਼ਨ 'ਤੇ ਵਿੱਚ ਅਸੈਂਬਲ ਕੀਤਾ ਜਾਵੇ ਜਿਸ ਕੰਡੀਸ਼ਨ 'ਚ ਇਹ ਆਇਆ ਸੀਗਾ, ਤਾਂ ਕਿ ਮਕੈਨਿਕ ਨੂੰ ਅੱਗੇ ਟਰਬੋ ਫਿੱਟ ਕਰਨ ਵੇਲੇ ਕੋਈ ਦਿੱਕਤ ਨਾ ਹੋਵੇ, ਕੋਈ ਪਾਈਪ ਇਨਲੈਟ ਪੈਪ ਲਾਉਣ ਵੇਲੇ ਦਿੱਕਤ ਨਾ ਹੋਵੇ, ਕੋਈ ਆਊਟਲੈਟ ਪੈਪ ਲਾਉਣ ਵੇਲੇ ਕੋਈ ਦਿੱਕਤ ਨਾ ਹੋਵੇ। ਇਸ ਲਈ ਮੈਂ ਹਰ ਟਰਬੋ 'ਤੇ ਨਿਸ਼ਾਨੀ ਲਾਉਣਾ ਇਨਲੈਟ ਸਾਈਡ 'ਤੇ। ਓਕੇ ਜੀ। ਸੋ ਦੋਸਤੋ ਦੇਖ ਸਕਦੇ ਹੋ ਟਰਬੋ ਨੇ ਕਿੰਨੀ ਜ਼ਿਆਦਾ ਮਿੱਟੀ ਖਿੱਚੀ ਹੋਈ ਹੈ, ਡਸਟ ਕਹਿ ਰਹੇ ਹੋ। ਆਹ ਦੇਖ ਲਓ, ਸਾਰੀ ਇਹ ਡਸਟੀ ਹੈ। ਸੋ ਇੰਜਨ ਆਇਲ ਵੀ ਇਹਦਾ ਬਹੁਤ ਗਾੜਾ ਹੋ ਚੁੱਕਾ ਵਾ, ਤੁਸੀਂ ਦੇਖ ਸਕਦੇ ਹੋ। ਅਤੇ ਕੋਰਸ ਦੇਖ ਲਓ ਕਿੰਨੀ ਪਲੇ ਪੈ ਗਈ ਹੈ। ਇਹਦਾ ਖਰਾਬ ਹੋਣ ਦਾ ਰੀਜ਼ਨ ਹੀ ਮੇਨ ਇਹ ਸੀਗਾ ਕਿ ਇਹਦਾ ਇੰਜਨ ਆਇਲ ਅਤੇ ਜਿਹੜਾ ਏਅਰ ਫਿਲਟਰ ਚੋਕ ਸੀਗਾ, ਜਿਸ ਕਰਕੇ ਡਸਟ ਅੰਦਰ ਗਈ ਅਤੇ ਟਰਬੋ ਦੇ ਸਾਰੇ ਬਲੇਡ ਰਗੜੇ ਗਏ ਅਤੇ ਇਹਨੇ ਆਇਲ ਬਾਹਰ ਮਾਰਨਾ ਸਟਾਰਟ ਕਰਤਾ। ਸੋ yeah.